ਭਾਰਤੀ ਵਾਲਮੀਕਿ ਮਜਮੀ ਸਿੱਖ ਧਰਮ ਸਮਾਜ ਚੇਅਰਮੈਨ ਪ੍ਰਦੀਪ ਗੱਬਰ ਵੱਲੋਂ ਝੋਨੇ ਦੀ ਲਵਾਈ 6500 ਕਰਨ ਸੰਬੰਧੀ ਡੀਸੀ ਗੁਰਪ੍ਰੀਤ ਸਿੰਘ ਖਹਿਰਾ ਨੂੰ ਮੰਗ ਪੱਤਰ ਦਿੱਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਗੱਬਰ ਵੱਲੋਂ ਦੱਸਿਆ ਗਿਆ ਕਿ ਹਰ ਸਾਲ ਮਜ਼ਦੂਰਾਂ ਵੱਲੋਂ ਝੋਨਾ ਲਗਾਇਆ ਜਾਂਦਾ ਹੈ, ਪਰ ਝੋਨੇ ਦੀ ਲਵਾਈ ਨੂੰ ਲੈ ਕੇ ਕਈ ਵਾਰ ਝਗੜਾ ਵੀ ਹੋਇਆ ਹੈ, ਗੋਲੀ ਵੀ ਚੱਲੀ ਹੈ। ਇਸ ਕਰਕੇ ਝੋਨੇ ਦੀ ਲਵਾਈ ਦਾ ਰੇਟ ਫਿਕਸ ਕੀਤਾ ਜਾਵੇ ਤਾਂ ਜੋ ਦੁਬਾਰਾ ਤੋਂ ਕੋਈ ਅਣਸੁਖਾਵੀ ਘਟਨਾ ਹੋਣ ਤੋਂ ਬਚ ਜਾਵੇ ਅਤੇ ਮਜ਼ਦੂਰ ਨੂੰ ਉਸਦੀ ਮਜ਼ਦੂਰੀ ਪੂਰੀ ਮਿਲ ਸਕੇ। ਸਿਤਾਰੇ ਚਰਨ ਦੀ ਰਿਪੋਰਟ। ਸਰ ਕੀ ਕਹਿਣਾ ਚਾਹੁੰਦੇ? ਪੂਰੇ ਭਾਰਤ ਨੂੰ ਜੈ ਭੀਮ, ਜੈ ਭਾਰਤ, ਜੈ ਵਾਲਮੀਕਿ। ਮੈਂ ਸਮਾਜ ਦਾ ਸੇਵਾਦਾਰ ਪ੍ਰਤੀਕ ਗੱਬਰ, ਭਗਵਾਨ ਵਾਲਮੀਕਿ ਮਜ਼ਹਬੀ ਸਿੱਖ ਧਰਮ ਸਮਾਜ ਰਜਿਸਟਰ ਭਾਰਤ ਤੋਂ। ਅੱਜ ਜਿਹੜੇ ਮਜ਼ਹਬੀ ਭਾਈਚਾਰਾ ਪਿੰਡਾਂ ਵਿੱਚ ਕਿਸਾਨ ਭਾਈਚਾਰੇ ਦੇ ਹਰ ਸਾਲ ਮਿਹਨਤ ਕਰਕੇ ਆਪਣਾ ਪਰਿਵਾਰ ਪਾਲਦੇ ਹੈ, ਉਹ ਝੋਨੇ ਲਵਾਈ ਤੋਂ ਹਰ ਸਾਲ ਕਿਸੇ ਨਾ ਕਿਸੇ ਵਜ੍ਹਾ ਤੋਂ ਝਗੜਾ ਹੋ ਜਾਂਦਾ ਹੈ। ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਨਾ ਆਏ ਹਾਂ ਕਿ ਜਿਹੜੀ ਝੋਨੇ ਦੀ ਲਵਾਈ ਆ ਉਹ ਸਰਕਾਰ ਵੱਲੋਂ ਸਾਡੇ ਲਿਖਤੀ ਰੂਪ 'ਤੇ ਪੱਕੀ ਕੀਤੀ ਜਾਵੇ, ਕਿਉਂਕਿ ਮਜ਼ਹਬੀ ਭਾਈਚਾਰੇ ਦਾ, ਕਿਸਾਨ ਭਾਈਚਾਰੇ ਦਾ 9 ਮਾਸ ਦਾ ਰਿਸ਼ਤਾ ਹੁੰਦਾ ਹੈ। ਇਸ ਤਰ੍ਹਾਂ ਮਨਾਂ 'ਚ ਦਰਾੜ ਪੈ ਜਾਂਦੀ ਹੈ ਜੋ ਸਮਾਜ ਨਹੀਂ ਬਰਦਾਸ਼ਤ ਕਰਦਾ। ਅੱਜ DC ਸਾਹਿਬ ਅੱਗੇ ਬੇਨਤੀ ਕੀਤੀ ਹੈ ਕਿ ਜਿਹੜੀ ਝੋਨੇ ਦੀ ਲਵਾਈ 1 ਮਹੀਨੇ ਦੀ 1 ਕਿੱਲੇ ਦੀ 6500 ਕੀਤੀ ਜਾਵੇ, ਜੋ ਸਰਕਾਰੀ ਰੇਟ ਨਿਕਲੇਗਾ ਉਹ ਸਾਡੇ ਸਮਾਜ ਨੂੰ ਪ੍ਰਵਾਨ ਹੋਵੇਗਾ। ਜੈ ਭੀਮ, ਜੈ ਭਾਰਤ, ਜੈ ਵਾਲਮੀਕਿ। ਰਣਜੀਤ ਸਿੰਘ ਜੀ, ਕਿੱਥੋਂ ਦੇ ਰਹਿਣ ਵਾਲੇ ਜੀ? ਅਟਾਰੀ ਤੋਂ। ਅੱਛਾ, ਕੀ ਕਹਿਣਾ ਚਾਹੁੰਦੇ? ਅੱਜ ਤੁਸੀਂ DC ਆਫਿਸ ਪਹੁੰਚੇ ਜੋ, ਕੀ ਕਹਿਣਾ ਚਾਹੁੰਦੇ? ਅਸੀਂ DC ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਹੈ, ਠੀਕ ਹੈ ਜੀ, ਜਿਸ ਦੇ ਵਿੱਚ ਅਸੀਂ ਝੋਨੇ ਦੀ ਲਵਾਈ ਨੂੰ ਲੈ ਕੇ, ਠੀਕ ਆ, ਹਾਂਜੀ, ਉਹਨਾਂ ਨੂੰ ਮੰਗ ਪੱਤਰ ਦਿੱਤਾ ਹੈ। ਕੀ ਲਿਖਿਆ ਤੁਸੀਂ ਜੀ? ਉੱਥੇ ਲਿਖਿਆ ਵੀ ਆਏ ਸਾਲ ਹੀ, ਮਤਲਬ ਕਿ ਜਦੋਂ ਝੋਨੇ ਦਾ ਸੀਜ਼ਨ ਆਉਂਦਾ ਹੈ, ਠੀਕ ਹੈ ਜੀ, ਅਤੇ ਕਿਸਾਨ ਭਾਈਚਾਰੇ ਅਤੇ ਮਜ਼ਹਬੀ ਭਾਈਚਾਰੇ 'ਚ, ਠੀਕ ਹੈ, ਜਦੋਂ ਝੋਨਾ ਲੱਗਦਾ ਹੈ ਇਸ ਰੇਟ ਨੂੰ ਲੈ ਕੇ ਦਰਾਰ ਪੈਦਾ ਹੁੰਦੀ ਹੈ ਜੀ, ਠੀਕ ਹੈ ਜੀ, ਅਤੇ ਅਸੀਂ ਕਹਿਣਾ ਚਾਹੁੰਦੇ ਹਾਂ DC ਸਾਹਿਬ ਨੂੰ ਵੀ ਇਸ ਦਰਾਰ ਨੂੰ ਖਤਮ ਕਰਨ ਲਈ, ਠੀਕ ਹੈ ਜੀ, ਇੱਕ ਸਰਕਾਰੀ ਰੇਟ ਤੈਅ ਕੀਤਾ ਜਾਵੇ, ਠੀਕ ਹੈ ਜੀ, ਇਸ ਵਿਸ਼ੇ 'ਚ ਅਸੀਂ DC ਸਾਹਿਬ ਨੂੰ ਮਿਲਣਾ ਹੈ। ਜੈ ਵਾਲਮੀਕਿ ਜੀ, ਹਰ ਹਰ।